ਕਿਹਾ ਮਰਜੀ ਤੂੰ ਕਿੱਧਰੋਂ ਆ ਰਹੀ ਆ ਸਵੇਰੇ ਸਵੇਰੇ? ਕਿਸੇ ਗੱਲ ਦਾ ਪਤਾ ਲੱਗਿਆ ਹੁਣ, ਆ ਗਈ ਜਣੀਆਂ ਇਕੱਠੀਆਂ ਸੁਣਾਉਣ ਨੂੰ। ਨੀ ਮੈਂ ਤੈਨੂੰ ਭੈਣ ਤੇਰੇ ਕੋਲ ਆ ਗਈ, ਮੇਰਾ ਢਿੱਡ ਨਹੀਂ ਖੜਿਆ। ਨਹੀਂ ਚੱਲ ਚੰਗਾ ਭੈਣੇ, ਵਧੀਆ ਕਰਿਆ ਜੇ ਆ ਗਈ। ਉੜਦੀ ਜੀ ਗੱਲ ਸੁਣੀ ਤੀ ਨੀ, ਉਹ ਆਪਣਾ ਚੰਦਰੇ ਮੂੰਹ ਵਾਲਾ ਹੁਣ ਰਹਿੰਦਾ ਖੂੰਹਦਾ ਦਾਰੂਆਂ ਪੀਣ ਲੱਗ ਗਿਆ। ਭੈਣੇ ਮੈਂ ਤਾਂ ਬਹੁਤ ਦੁਖੀ ਕਰੀ ਪਈ ਹਾਂ, ਤੈਨੂੰ ਕੀ ਦੱਸਾਂ ਅਮਰਜੀਤ, ਸੱਚੀ ਮੈਨੂੰ ਤਾਂ ਸਾਰਾ ਦਿਨ ਚਿੰਤਾ ਇਹੀ ਵੱਢ ਵੱਢ ਖਾਂਦੀ ਹੈ। ਮੈਂ ਤੈਨੂੰ ਐਂ ਕਹਿੰਦੀ ਹਾਂ, ਤੂੰ ਡੁੱਬੜੇ ਨੂੰ ਹੋਰ ਨਹੀਂ ਕਿਤੇ ਤੂੰ ਹਸਪਤਾਲ 'ਚ ਦਾਖਲ ਕਰ ਦੇ, ਹੁਣ ਤਾਂ ਤੇਰਾ ਭਾਈ ਆਇਆ ਹੋਇਆ ਹੈ। ਭੈਣੇ ਤੇਰੇ ਕੋਲ ਕਾਹਦੀ ਲੁਕੋ ਹੈ ਅਮਰਜੀਤ, ਮੇਰੇ ਭਾਈ ਨੂੰ ਵੀ ਕੱਖ ਪਾਉਂਦਾ ਨਹੀਂ ਹੈਗਾ। ਦੇਖ ਲੈ ਬਹੂ ਕੋ ਨਾ ਪਰਸੋਂ ਦੀ ਐਂ ਬੈਠੀ ਆ ਬੇਚਾਰੀ ਉਦਾਸ ਹੋਈ, ਉਹਦੇ ਸਾਰੇ ਦੇਖੀ ਨੀ ਜਾਂਦੀ, ਮਾੜੇ ਕਰਮ ਤਾਂ ਸਾਰੇ ਉਹਦੇ ਹੋ ਗਏ ਭਾਈ, ਉਹ ਤੇਰੇ ਹੱਕ ਨੂੰ ਬੈਠੀ ਹੈ। ਨਹੀਂ ਭਾਈ ਇਹ ਜੇ ਨਾ ਕਰਨ ਛੜੀ ਨੇ ਕੱਟ ਲੂਗਾ, ਹੁਣ ਤਾਂ ਸਾਡਾ ਮੁੰਡਾ ਗੱਲਾਂ ਕਰਦਾ ਤੀ। ਕਹਿੰਦਾ ਬੀਬੀ ਚਾਰ ਪੰਜ ਹੋਰ, ਇਹ ਤਾਂ ਭੈਣ ਦੇ ਖਸਮ ਲੋਕ ਵਿਗਾੜਦੇ ਨੇ, ਆ ਕੇ ਇਕੱਠੇ ਆ ਜਾਣੇ ਹੋ ਕੇ ਪੀਣਾ, ਇਹ ਪੈਸੇ ਲੱਗਦੇ ਨੇ ਮਕਿਆ ਦੀਆਂ ਮੱਖੀਆਂ ਇਕੱਠੇ ਦੀ ਬੋਤਲ ਦੇ ਕੇ, ਲੋਕ ਵੀ ਬੇਗਰ ਨਹੀਂ ਚੰਗਾ ਭਰਾ ਤੇ ਅੱਗੇ। ਹਾਂ ਲੋਕਾਂ ਨੂੰ ਤਾਂ ਭੈਣ ਆਪਾਂ ਤਾਂ ਦੋਸ਼ ਦਈਏ ਜੇ ਆਪਣਾ ਸਿੱਧਰਾ ਪੁੱਧਰਾ ਹੋਵੇ, ਜੇ ਇਹ ਜਾਂਦਾ ਘਰੋਂ ਤਾਂ ਹੀ ਲੋਕ ਆਉਂਦੇ ਨੇ। ਨਹੀਂ ਲੋਕ ਵੀ ਲਾਉਂਦੇ ਨੇ ਉਂਗਲੀ, ਆ ਜੀ ਵਾ ਵੀ ਉੱਥੇ ਬੋਤਲ ਲੈ ਕੇ ਆ ਜਾ ਹੋ ਜੀ, ਇਹ ਆਪਦੇ ਅੰਦਰੋਂ ਹੀ ਨਿਕਲ ਤੇਰਾ ਕਹਿਣਾ। ਉਹ ਮਾਤਾ ਲੋਕਾਂ ਦਾ ਕੀ ਜਾਂਦਾ, ਆਪਦੀ ਅਕਲ ਦਾ ਵੀ ਕੰਮ ਲੈਣਾ ਚਾਹੀਦਾ, ਲੋਕਾਂ ਪਿੱਛੇ ਲੱਗੀਦਾ ਹੁੰਦਾ ਸਾਰਾ ਦਿਨ। ਬੇ ਤੈਂ ਲੋਕਾਂ ਤੋਂ ਕੀ ਲੈਣਾ, ਤੂੰ ਆਪਦੀ ਗਰਤ ਜੀ ਨਾਲ ਲਹਾ ਲਈ। ਇਹ ਤਾਂ ਕੱਲ ਮੈਂ ਸੁਣਿਆ ਕਹਿੰਦੇ ਆਪਦੀ ਮਾਂ ਨਾਲ ਬਹੁਤ ਲੜਿਆ। ਉਹ ਮਾਤਾ ਇਹਨਾਂ ਭੈਣ ਨੇ ਮੈਨੂੰ ਦੱਸਿਆ ਨਹੀਂ ਹੈਗਾ, ਜੇ ਦੱਸਿਆ ਹੁੰਦਾ ਤਾਂ ਹੁਣ ਤੱਕ ਨਾ ਆਉਂ ਤਾਂ ਨਾ ਆਉਂਦੀ, ਨਾਲੇ ਇਹਨਾਂ ਨੂੰ ਬੋਲ ਸਕਦਾ, ਉਹ ਵੀ ਮੇਰੇ ਪਿੱਛੋਂ ਮੇਰੇ ਹੁੰਦਿਆਂ ਝਾਕ ਵੀ ਨਹੀਂ ਸਕਦਾ, ਸਾਹ ਵੀ ਨਹੀਂ ਕੱਢ ਸਕਦਾ ਮੇਰੇ ਸਾਹਮਣੇ ਤਾਂ। ਬੇ ਤੂੰ ਜਾਣ ਦੇ ਨਾ ਫੁਗਰੀਆਂ ਮਾਰ, ਜਦੋਂ ਉਹ ਮਾਂ ਤੋਂ ਡਰਦਾ ਤੇਤੋਂ ਕਿੱਥੇ ਡਰੂ ਬਾਈ, ਹੁਣ ਅੱਜ ਕੱਲ ਕਾਜੂਗਾ ਕੋਈ ਨਹੀਂ ਕਿਸੇ ਨਾਨੇ ਮਾਮੇ ਨਹੀਂ ਕਿਹਾ ਮੰਨਦਾ। ਉਹ ਮਾਤਾ ਅੱਜ ਤੱਕ ਤਾਂ ਬੋਲਿਆ ਨਹੀਂ ਹੈਗਾ, ਠੀਕ ਆ ਨਾ ਬੋਲਣ ਦਾ ਮਾਂ ਮੈਂ। ਮੇਰੀ ਗੱਲ ਸੁਣ ਲੈ, ਜਿਹੜਾ ਨਸ਼ੈੜੀ ਬੰਦਾ ਹੁੰਦਾ ਨਾ ਉਹਨੂੰ ਆਪਦਾ ਨਸ਼ੇ ਦਿੱਖ ਧਿਆਨ ਹੁੰਦਾ, ਉਹਨੂੰ ਕਿਸੇ ਨਾਨੇ ਦਾ ਨਾ ਮਾਮੇ ਦਾ ਨਾ ਮਾਂ ਦਾ ਨਾ ਪਿਓ ਦਾ ਉਹਨੂੰ ਕਿਸੇ ਦਾ ਪਿਆਰ ਸਤਿਕਾਰ ਨਹੀਂ ਹੁੰਦਾ। ਉਹ ਤਾਂ ਤੈਨੂੰ ਇੱਕ ਮਿੰਟ 'ਚ ਲਾ ਕੇ ਧਰ ਦੂਗਾ ਝਾਕੇਗਾ ਤਾਲਾ, ਜੇ ਤੂੰ ਮੇਰੀ ਮੰਨਦਾ ਕਿ ਨਾ ਚੱਕ ਚੁੰਨੀ ਉਹਦੇ ਘਰ ਨੂੰ ਵਗ ਜਾ। ਉਹ ਕੋਈ ਗੱਲ ਨਹੀਂ ਮਾਤਾ, ਵਗ ਜੂ, ਭੈਣ ਨੂੰ ਛੱਡ ਕੇ ਨਹੀਂ ਜਾ ਸਕਦਾ ਦੁੱਖ 'ਚ ਐਵੇਂ। ਭੈਣ ਨੂੰ ਕੀ ਇਹਦਾ ਇਹ ਸਿਖਾਈ ਹੈ, ਫਿਰ ਭੈਣ ਨਾਲ ਭਾਈ ਖੜਦੇ ਹੁੰਦੇ ਨੇ, ਜੇ ਨਹੀਂ ਖੜਦੇ ਫਿਰ ਤੁਹਾਡੇ ਵਰਗੇ ਕਹਿ ਦਿੰਦੇ ਨੇ ਭਾਈ ਨਹੀਂ ਆਇਆ ਉਹਦਾ। ਸਾਨੂੰ ਸਾਰਾ ਹੀ ਪਤਾ ਹੈ, ਤੂੰ ਮੈਂ ਤਾਂ ਇਹ ਕਹਿੰਦੀ ਵੀ ਤੇਰੀ ਇੱਜ਼ਤ ਰਹਿ ਜੂਗੀ, ਜੇ ਤੇ ਇਹ ਕਿਵੇਂ ਚੱਲੂਗੀ। ਅੱਜ ਕੱਲ ਦੇ ਜਵਾਕਾਂ ਦੇ ਮੂੰਹ ਬਹੁਤ ਚੱਲਦੇ ਨੇ, ਜੇ ਤੈਨੂੰ ਕੁਛ ਕਹਿਤਾ ਤੇਰੇ ਇੰਨਾ ਜਿਉਂਦੇ ਚ ਨਾ ਮਰਿਆ ਜਾ, ਫਿਰ ਵੀ ਔਖਾ, ਮੈਂ ਤਾਂ ਤੈਨੂੰ ਵੀ ਨਹੀਂ ਕਹਿ ਸਕਦੀ ਕੁਛ। ਹੁਣ ਤੈਨੂੰ ਐਂ ਕਹੀ ਵਗ ਜਾ, ਇਹ ਜੇ ਤੈਨੂੰ ਕੁਛ ਕਹਿਤਾ ਫਿਰ ਇਹ ਕਿੰਨਾ ਦੱਸਣ ਜੋਗਰੀ ਕਿਸੇ ਨੂੰ, ਨਾ ਰੋਣ ਜੋਗਰੀ ਨਾ ਚੁੱਪ ਕਰਨ ਜੋਗਰੀ, ਇਹ ਉਦੋਂ ਫਸ ਜੂ ਕਸੂਤੀ। ਕੋਈ ਗੱਲ ਨਹੀਂ ਭੈਣੇ, ਐਂ ਨਹੀਂ ਐਂ ਬੋਲਦਾ ਹੈਗਾ ਉਹ, ਮੈਨੂੰ ਪਤਾ ਉਹ ਸੁਭਾਅ ਦਾ, ਜੇ ਬੋਲੂ ਕੋਈ ਗੱਲ ਨਹੀਂ ਪਿਆਰ ਨਾਲ ਆਪੇ ਸਮਝਾ ਦੂੰਗਾ। ਵੀਰੇ ਮੈਨੂੰ ਤਾਂ ਡਰ ਲੱਗਦਾ ਜੇ ਤੈਨੂੰ ਉਲਟਾ ਸਿੱਧਾ ਬੋਲਤਾ, ਨਾਲੇ ਤਾਂ ਬਹੂ ਦੇ ਸਾਹਮਣੇ ਬੇਇੱਜ਼ਤੀ ਹੋਊਗੀ, ਨਾਲੇ ਵੀਰੇ ਫਿਰ ਕਿਤੇ ਆਪਣੇ 'ਚ ਨਾ ਫਰਕ ਪੈ ਜਾਵੇ, ਆਪਣਾ ਹੁਣ ਤਾਂ ਇੰਨਾ ਪਿਆਰ ਆ ਭੈਣ ਭਾਈਆਂ ਦਾ, ਕਿਤੇ ਜਵਾਕ ਆਪਣਾ ਰਿਸ਼ਤਾ ਨਾ ਖਰਾਬ ਕਰ ਦੇਣ। ਸਿਆਣੀ ਗੱਲ ਹੈ, ਸਿਆਣੀ ਗੱਲ ਕਹਿੰਦੀ ਤੈਨੂੰ, ਜੇ ਤੂੰ ਮੇਰੀ ਮੰਨਦਾ ਨਾ ਲੰਘ ਜਾ, ਬਿਜਲੀ ਫੇਰ ਗੇੜਾ ਮਾਰ ਜੀ, ਫਿਰ ਕਿਹੜੇ ਤੈਨੂੰ ਦੂਰ ਹੋ ਜੂਗੀ ਇਹ। ਕੋਈ ਗੱਲ ਨਹੀਂ ਮਾਤਾ, ਮੈਂ ਜਦੋਂ ਮੇਰੀ ਗੱਲ ਸੁਣੋ, ਤੈਨੂੰ ਕਿੰਨੇ ਦਿਨ ਹੋ ਗਏ, ਕੋਈ ਰਾਹ ਪੈਂਦੀ ਗੱਲ ਤੇਰੀ ਮੰਨਦਾ ਕੋਈ? ਉਹ ਮਾਤਾ ਪੈ ਜੂ ਰਾਹ ਨਹੀਂ ਪੈਂਦਾ ਜੀ, ਜਾਵਾਂਗੇ ਕਿਹਾ ਨੂੰ ਡਾਕਟਰ ਦੇ ਲੈ ਕੇ ਜਾਵਾਂਗੇ। ਬਸ ਆਹੀ ਤਾਂ ਇਹਨੂੰ ਗੱਲ ਕਹਿਣੀ ਮੈਂ, ਇਹੀ ਗੱਲ ਕਹਿਣ ਦੀ ਮਾਰੀ ਆਈ ਆ ਵੀ ਤੂੰ ਸਬਰ ਝਾਗੜੇ ਝਿੱਟੇ ਛੱਡ ਕੇ ਨਾ ਤੈਨੂੰ ਦਾਖਲ ਕਰ ਦੇ, ਦਾਖਲੇ ਕਰ ਦੇ ਜਿਹੜੇ ਨਸ਼ਾ ਸੜਨ ਨੂੰ ਉੱਥੇ ਲੈ ਜਾਂਦੇ ਮੂੰਹਾਂ ਨੂੰ ਨਾ ਲੈ ਕੇ ਜਾਂਦੇ, ਉੱਥੇ ਲੈ ਕੇ ਬੜਿਆ ਕੇ ਦੇਖਦਾ ਉਹਨੂੰ। ਹਾਂ ਬਿੜਦਾ ਬੁੜਦਾ ਭੋਰਾ ਨਹੀਂ ਹੋ, ਮੈਂ ਵੀ ਉਹਦੇ ਲੱਛਣ ਰੋਜ਼ ਦੇਖ ਰਹੀ ਹਾਂ, ਮੈਨੂੰ ਉੱਥੇ ਰੋਜ਼ ਦੱਸਦੇ ਮੈਂ ਤੁਹਾਡੇ ਕੋਲ ਨਹੀਂ ਆਉਂਦੀ, ਇਹਦਾ ਵਿਚਾਰੀ ਮੇਰੇ ਨਾਲ ਰਹਿੰਦੀ ਹੈ ਵਧੀਆ, ਇਹਦੇ ਕੋਲ ਮੈਂ ਤਾਂ ਆ ਜਾਂਦੀ ਹਾਂ ਉੱਥੇ ਗੱਲ, ਕੁੜੇ ਬਾਬਾ ਉੱਥੇ ਫਿਰਦਾ ਮੈਨੂੰ ਜਾਣ ਕੇ ਵੀ ਉਹਦੇ ਕੋਲ ਜਾਂਦੀ ਹੈ, ਮੈਂ ਤਾਂ ਕਈ ਦਿਨ ਹੋ ਗਿਆ ਅੱਜ ਮੈਂ ਅੱਖ ਕੇ ਤੁਰੇ ਪਈ। ਦੱਸ ਉਹ ਕੋਈ ਗੱਲ ਨਹੀਂ ਮਾਤਾ, ਜੇ ਪਿਆਰ ਨਾਲ ਸਮਝ ਗਿਆ ਪਿਆਰ ਨਾਲ ਖਿੱਚ ਕੇ ਲਿਜਾਊਂਗਾ ਫਿਰ ਮੈਂ।
ਹੋਰ ਵੀਰੇ ਕੁਛ ਤਾਂ ਕਰਨਾ ਲੱਗੂਗਾ, ਕਿਵੇਂ ਹੱਲ ਕਰਨਾ ਪਊਗਾ, ਘਰ ਦਾ ਬੁਰਾ ਹਾਲ ਹੋ ਜੂਗਾ, ਇਹਦਾ ਬੁਰਾ ਹਾਲ ਤਾਂ ਛੱਡਣਾ ਹੈਗਾ ਹੁਣ, ਵੇ ਹੋਈ ਪਿਆ ਬੁਰਾ ਹਾਲ, ਹੁਣ ਕਿਹੜੇ ਸੰਗਾਲੇ ਘਰ ਨਾ ਵਿਆਹਿਆ ਹੁੰਦਾ ਫਿਰ ਤਾਂ ਹੋਰ ਗੱਲ ਸੀ, ਜਿਹੜੀ ਹੁਣ ਬਗਾਨੇ ਧੀ ਲਿਆਂਦੀ ਆ ਉਹਨੂੰ ਕਾਹਦਾ ਡੰਡ ਲੱਗਿਆ, ਉਹ ਗੱਲ ਭੈਣੇ ਇਕੱਲੇ ਕਹਿ ਰਹੇ ਦੀ ਗੱਲ ਹੋਰ ਹੋ ਜਾਂਦੀ ਆ, ਦੋ ਪਰਿਵਾਰ ਹੋ ਗਏ, ਪਹਿਲਾਂ ਇੱਕ ਪਰਿਵਾਰ ਸੀਗਾ, ਮੈਂ ਤਾਂ ਵੀਰੇ ਬੇਬਸ ਹੋਈ ਬੈਠੀ ਆ, ਕੀ ਕਰਾਂ ਕੀ ਨਾ ਕਰਾਂ, ਹੱਦ ਕਰਦੇ ਬਈ ਇਹਦੀ ਵੀ, ਇਹ ਕਰੇ ਵੀ ਕੀ, ਨਾ ਤੈਨੂੰ ਕੁਛ ਕਹਿਣ ਜੋਗਰੀ, ਨਾ ਉਹਨੂੰ ਕੁਛ ਕਹਿਣ ਜੋਗਰੀ, ਗਾਹਾਂ ਬਗਾਨੀ ਧੀ ਕੋਲ ਬੈਠੀ ਆ, ਨਾ ਉਹਦੀ ਚੇਪ ਮੰਨਦੀ ਹੈ, ਉਹ ਇਕੱਠੀ ਹੋਈ ਬੈਠੀ ਰੋਟੀ ਟੁੱਕ ਨੀ ਉਹ ਖਾਂਦੀ, ਉਹ ਤਾਂ ਇਹ ਜੇ ਕਮਜ਼ੋਰ ਹੋ ਗਏ ਇੰਨੀ ਪੰਜ ਸੱਤ ਦਿਨਾਂ 'ਚ, ਦਿਲ ਕਹੀ ਰਾਜੀ ਰਿਹਾ, ਕਹੀ ਜੀ ਰਾਜੀ ਪਈ ਦਿਓ, ਹੁਣ ਜਿਵੇਂ ਇੰਨੀ ਸੁੰਗੜੀ ਪਈ ਹੈ, ਕਿੱਥੇ ਤਾਂ ਖਾਣ ਪਹਿਨਣ ਦੇ ਦਿਨ ਤੇ, ਨਾਲੇ ਕਿੱਥੇ ਉਹ ਇਹੋ ਜਿਹਾ ਕੁਛ ਦੇਖ ਰਹੀ ਹੈ, ਹੁੰਦੇ ਨੇ ਹੱਸਣ ਖੇਡਣ, ਤੇਰੇ ਆਲੇ ਦੁਆਲੇ ਫਿਰਨ, ਤੂੰ ਉਹਨਾਂ ਦੇ ਆਲੇ ਦੁਆਲੇ ਫਿਰੇ, ਕਿੱਥੇ ਨਾ ਤਾਂ ਉਹ ਤੈਨੂੰ ਦੁੱਖ ਢਿੱਡ ਦੀ ਗੱਲ ਦੱਸੇ ਨਾ ਉਹਨੂੰ, ਉਹਦਾ ਹੁਣ ਰੱਜ ਕੇ ਆਉਂਦਾ ਤੜਕੇ ਉੱਠ ਕੇ ਵਾਜ ਦੇ, ਕਿਹਦੇ ਕੋਲ ਦੁੱਖ ਰੋਵੇ, ਉਹ ਤਾਂ ਅੱਜ ਦੀ ਘੜੀ ਤੇਰੇ ਨੂੰ ਵੀ ਔਖੀ ਹੈ, ਉਹੀ ਤਾਂ ਗੱਲ ਹੈ, ਤੁਸੀਂ ਤਾਂ ਦੋਵੇਂ ਭੈਣ ਭਾਈ ਗੱਲਾਂ ਕਰਨ, ਉਹ ਕਿਹਦੇ ਕੋਲ ਕਰੇ, ਕਿਹਦੇ ਕੋਲ ਕਰੇ, ਕਰ ਨਹੀਂ ਸਕਦੀ ਗਾ ਉੱਪਰ ਦੀ, ਆ ਜਿਹੜੀ ਭਰਜਾਈ ਆਈ ਹੈ, ਉਹ ਤਾਂ ਹੋਰ ਸਮਰਜੀਤ ਚੁੱਪੇ ਭਲੀ ਦੇਖੀ ਆ, ਮੈਂ ਤਾਂ ਬਾਹਰ ਚੋਂ ਮੁੜ ਗਈ, ਪੈਰ ਤੇਰੇ ਬਾਹਰ ਚੋਂ ਕੌਣ ਬੋਲਦੀ ਹੈ, ਕਿਹੋ ਜਿਹਾ ਟਾਈਮ ਆ ਗਿਆ, ਇੰਨਾ ਕੁਛ ਬੋਲ ਕੇ ਸਮਾਂ ਜਿਆਦੇ ਪਾੜੇ ਪੈ ਗਈ, ਇਹ ਬਾਬੇ ਨੂੰ ਜਿਆਦੇ ਚਮਲਾ ਗਈ, ਉਹ ਤਾਂ ਬਹੁਤ ਤੇਜ਼ ਆਈ, ਉਹ ਇਹਨੂੰ ਉਂਗਲੀ ਲਾ ਗਈ, ਉਹਦੇ ਤਾਂ ਜਿਆਦੇ ਬੋਲਣ ਲੱਗਾ, ਅੱਗੇ ਲੋਟਤੀ ਪਹਿਲਾਂ ਠੀਕ ਸੀ, ਅੱਗੇ ਚੋਰੀ ਚਪੂਰੀ ਨੇ ਸਿਖਾਉਂਦਾ ਸੀ, ਉਦੋਂ ਹੁਣ ਜਗਰੇ ਹੋ ਗਿਆ ਵੀ ਕਰ ਲਓ ਮੇਰਾ ਕੀ ਕਰਦੇ ਹੋ, ਉਹ ਤਾਂ ਸਾਨੂੰ ਸ਼ਰੇਆਮੇ ਕਹੀ ਗਿਆ, ਕਹਿੰਦਾ ਮਾਂ ਕੀ ਉੱਤੇ ਲੱਗ ਗਈ ਉਹ, ਕਹਿੰਦਾ ਮਾਂ ਨਾਲੇ ਤਾਂ ਤੂੰ ਵੀ ਗਲਤ ਹੈ, ਕਮਲ ਵੀ ਗਲਤ ਹੈ, ਤੁਹਾਨੂੰ ਅਕਲ ਨਹੀਂ ਹੈਗੀ, ਕਹਿੰਦਾ ਅਸੀਂ ਠੀਕ ਹੈ, ਸਾਨੂੰ ਬਹੁਤ ਸਮਝ ਹੈ, ਤੂੰ ਤਾਂ ਆਪੀ ਠੀਕ ਹੈ, ਜਿਹੜਾ ਹੈਗਾ ਘਰ ਦਾ ਬਾਰ ਦਾ ਨਾ ਕਹਿ ਬੰਨੇ ਬਣਾਇਆ, ਪੱਟੀ ਮੇਸ ਕਰ ਦੇਗਾ, ਗੁੱਟੋ ਕੇ ਡਿੱਗ ਪਾਰੇ ਤੜਕੇ ਫੇਰ ਨਿਕਲ ਜਾਣਾ, ਮਾੜੇ ਕਰਮ ਸਾਡੇ ਬਾਈ, ਹਾਂ ਨਹੀਂ ਭੈਣੇ, ਵੀ ਮਾਂ ਦੀ ਲਾਤ ਤਾਂ ਮਾੜੀ ਹੋਵੇ ਨਾ ਕਿਸੇ ਕਿਸੇ ਦੀ, ਨਾ ਹੋਵੇ ਸੱਚੀ, ਜੇ ਮੈਂ ਤਾਂ ਕਹਿ ਰੱਬ ਉਹਰੇ ਹੱਥ ਬੰਨ ਕੇ ਵੀ ਲਾ ਦੇ ਰੱਬ ਚੱਜ ਦੀ ਨਹੀਂ ਦੇ ਨਾ, ਪਹਿਲਾਂ ਦੇਖ ਲਾ ਲੋਕਾਂ ਦਾ ਮਿਹਨਤ ਕਰਨ 'ਚ ਧਿਆਨ ਹੁੰਦਾ ਸੀ, ਹਾਂ ਕੰਮ ਦੱਸੇ ਨਾ ਹੁੰਦੀ, ਮਿਹਨਤ ਕਰਦੇ ਤਾਂ ਮੈਂ ਟਾਈਮ ਲੰਘਾਉਂਦੇ ਤੇ ਹੁੰਦਾ, ਹੁਣ ਵਿਹਲੜ ਬੱਚੇ ਬਸ ਇਹੋ ਜਿਹਾ ਕੁਛ ਕਰਦੇ, ਕੋਈ ਨਸ਼ੇੜੀ ਹੁੰਦਾ ਸੀ, ਕੋਈ ਕਰਜਈ ਹੈਗਾ ਸੀ, ਹੁਣ ਕੰਮ ਡੱਕਾ ਤੋੜਦੇ ਨੀ, ਕਦੇ ਚਿੱਟਾ ਖਾ ਲਿਆ, ਕਦੇ ਫਿੱਟਾ ਖਾ ਲਿਆ, ਚੰਗੇ ਚੇ ਸੂਟੇ ਲਾਉਂਦੇ ਨੇ, ਹੱਥ ਦਾਰੂਆਂ ਪੀਂਦੇ ਨੇ, ਘਰ ਦੀ ਬੱਚਤ ਬਣ ਕਿੱਥੋਂ ਹੈ, ਅੱਗੇ ਕਿਸੇ ਚਿਰ ਕਰਜ਼ਾ ਹੈਗਾ ਸੀਗਾ, ਨਾ ਕਜੀਆ ਤੀ ਨਾ ਕਰੇਜ਼ ਤੀ, ਹੱਸਦਾ ਖੇਲ ਟੱਬਰ, ਚੰਗੇ ਦੁੱਧ ਪੀਂਦੇ, ਚੰਗੇ ਭੈਣੇ ਲੱਸੀਆਂ ਪੀਂਦੇ, ਹੋਰ ਹੁਣ ਡੰਗਰਾਂ ਤੋਂ ਕੱਖ ਨੀ ਪਾਉਂਦੇ, ਸਿੱਧੀ ਸਾਦੀ ਜ਼ਿੰਦਗੀ ਹੁੰਦੀ, ਸਿੱਧੀ ਸਾਦੀ ਜ਼ਿੰਦਗੀ ਦੀ, ਚੰਗਾ ਮਾੜਾ ਚੰਗਾ, ਕਿ ਕੋਈ ਇਹੀ ਜਿਹੀ ਚੀਜ਼ ਹੌਲਾ ਭਾਰੀ ਕੱਪੜਾ ਪਾ ਲੈ, ਹੁਣ ਕਹਿਣਗੇ ਚੰਗਾ ਸਾਨੂੰ ਕੱਪੜਾ ਚਾਹੀਦਾ, ਚੰਗਾ ਬੋਲਣ ਜਾਂ ਚੰਗੇ ਨਸ਼ੇ ਚਾਹੀਦੇ ਨੇ, ਜੇ ਬਣਾਉਣਗੇ ਕੁਝ ਤਾਂ ਹੀ ਆ ਮਾਤਾ ਪਾਉਣਗੇ, ਇਹ ਜਾਂ ਕੋਈ ਕੁਝ ਨਹੀਂ ਬਣਦਾ, ਕੰਮ ਕਰ ਕਰਨਗੇ ਫੇਰੇ ਪਾਉਣਗੇ, ਚਲ ਤੂੰ ਸਾਰੀਆਂ ਗੱਲਾਂ ਛੱਡ, ਮੈਂ ਤਾਂ ਜਾਣਾ ਹੈ, ਮੇਰੀ ਗੱਲ ਸੁਣ, ਤੂੰ ਇਹਨੂੰ ਡਾਕਟਰ ਤੇ ਦਾਖਲ ਕਰਕੇ ਦੇਖ, ਹਾਂ ਭੈਣੇ ਮੈਂ ਦੇਖਦੀ ਆ, ਇਹਦਾ ਲੋਕ ਨੇ ਕੋਈ ਕੁਛ ਕਹੀ ਦਾ ਭੈਣੇ, ਲੋਕਾਂ ਦੀ ਬੜੀ ਅਜੀਬ, ਮੈਂ ਤੁਹਾਡੇ ਘਰ ਨੂੰ ਆ ਜਾਣੀ, ਮੈਨੂੰ ਤਾਂ ਸਮਾਂ ਲੋਕ ਤਵੇ ਲਾਉਂਦੇ ਨੇ ਭੈਣੇ, ਲੋਕਾਂ ਦਾ ਟਾਈਮ ਮਿਲ ਜਾਂਦਾ, ਮੇਰਾ ਮੱਚ ਦਾ ਢਿੱਡ, ਮੈਂ ਤਾਂ ਅੱਜ ਕੱਲ੍ਹ ਮੈਂ ਅਮਰਜੀਤ ਕੋਲ ਜਾ ਕੇ ਆਉਂਦੀ ਭੈਣੇ, ਖੜੀ ਖੜੀ ਮੇਰਾ ਢਿੱਡ ਨਸ਼ਿੰਦਰ ਕੋਲੇ, ਭੁੱਲ ਗਏ ਨਾ ਅਮਰਜੀਤ ਨਿਕਲੋ, ਮੈਂ ਤਾਂ ਆਪ ਦਿਮਾਗ ਹਲੇ ਪਿੱਤੇ, ਚਲ ਕੋਈ ਨਾ, ਹੋਰ ਭੈਣੇ ਗਰਮੀ ਬਹੁਤੀ ਹੋਈ ਪਈ, ਗਰਮੀ ਭੈਣੇ ਇੱਕ ਮੈਂ ਤਾਂ ਸੁਣੀਆਂ ਨਹੀਂ ਜਾਂਦੀ, ਜੋ ਉੱਥੇ ਹਰੇਕ ਚੰਗੀ ਗੱਲ ਤਾਂ ਕਰਦੇ ਨੇ, ਮਾੜੀ ਤਾਂ ਐਂ ਚੱਕਦੇ ਨੇ, ਤਾਂ ਸਹੀ ਗੱਲ ਹੈ, ਮਾੜੀ ਦੀ ਗੱਲ ਆਪਾਂ ਨਹੀਂ ਇਸ ਦਾ ਮੂੰਹ ਬੰਦ ਕਰ ਸਕਦੇ, ਚਲ ਕੋਈ ਨਾ, ਮੈਂ ਫੇਰ ਕਿਤੇ ਗੇੜਾ ਮਾਰੂੰਗੀ, ਆ ਜੀ ਭੈਣੇ, ਤੂੰ ਮੁੰਡੇ ਬਾਗੀ ਗੌਰ ਕਰ ਲਈ, ਵੇ ਮੈਂ ਤਾਂ ਕਰ ਲੂ, ਤੂੰ ਵੀ ਆਪਦੇ ਘਰ ਦੀ ਗੌਰ ਕਰ ਲੈ, ਪੈ ਜਾ ਡੰਡੀ ਚੱਕ ਕੇ ਚੁੰਨੀ, ਮੇਰੇ ਜੀ ਮੇਰੀ ਮੰਨਦਾ ਹੈ, ਉਹ ਕੋਈ ਨਹੀਂ ਮੰਨਦਾ, ਬਾਗ ਜਾਊਂਗਾ, ਬਾਗ ਜਾ ਵਧੀਆ ਰਹੇਗਾ, ਇਹਦੀ ਜਾਨ ਨਾ ਕੰਡਿਆਂ 'ਚ ਪਾ ਕੇ ਜਾਈਂ, ਦੱਸ, ਚਲ ਕੋਈ ਗੱਲ ਨਹੀਂ ਭੈਣੇ, ਫਿਕਰ ਨਾ ਕਰ, ਵੀਰੇ ਕਿਵੇਂ ਨਾ ਕਰਾਂ ਫਿਕਰ, ਜੇ ਇਕੱਲਾ ਕਹਿ ਰਹਾ ਹੁੰਦਾ ਤਾਂ ਹੋਰ ਗਲਤੀ, ਮੈਂ ਬਗਾਨੀ ਤੂੰ ਇੰਨੀ ਦੁਖੀ ਕਿਵੇਂ ਦੇਖਾਂ, ਮੇਰੀ ਤਾਂ ਜਾਨ ਘਟਦੀ ਉਹਨੂੰ ਦੇਖ ਦੇਖ ਕੇ, ਉਹ ਜਾਨ ਤਾਂ ਘਟਦੀ ਹੈ ਭੈਣੇ, ਹੁਣ ਕਰੀਏ ਵੀ ਕੀ ਹੁਣ, ਆ 2 ਸਾਲ ਪਹਿਲਾਂ ਦੇਖੀ ਐਂ ਗੱਲਾਂ ਕਰਦਾ ਸੀ ਮੇਰੇ ਨਾਲ ਬੈਠ ਕੇ, ਮਾਂ ਆਪਾਂ ਐਂ ਕਰਾਂਗੇ, ਮਾਂ ਆਪਾਂ ਐਂ ਕਰਾਂਗੇ, ਜਿਹਨਾਂ ਦੀ ਗੱਲਾਂ ਸੁਣ ਸੁਣ ਕੇ ਇੰਨਾ ਮਨ ਨੂੰ ਹੌਸਲਾ ਹੁੰਦਾ ਸੀ ਵੀ ਚੱਲ ਹੋਇਆ ਬੜਾ ਪਾਪਾ, ਪਰ ਹੁਣ ਤਾਂ ਵੀਰੇ ਮੈਂ ਕੁਛ ਦੱਸ ਨਹੀਂ ਸਕਦੀ ਕੁਛ, ਕੋਈ ਤਾਂ ਗੱਲਾਂ ਭੈਣੇ ਹੁਣ ਕਰੀਏ ਕੀ, ਮਾਲਕ ਦੀਆਂ ਖੇਡਾਂ ਹੁੰਦੀਆਂ ਨੇ ਸਾਰੇ, ਹਾਂ ਇਹੀ ਤਾਂ ਰੱਬ ਦੇ ਰੰਗ ਨੇ, ਰੱਬ ਦੇ ਰੰਗ ਨੇ, thank you.
ਖੜੀਓ। ਆ ਤੁਸੀਂ ਕੀ ਲੁਕੋਈ ਜਾਂਦੇ ਹੋ? ਤੈਨੂੰ ਤਾਂ ਕੁਛ ਨਹੀਂ ਲੈਣਾ, ਜਾਂ ਪਾਣੀ ਦਾ ਗਲਾਸ ਲੈ ਕੇ ਮੇਰੇ ਵਾਸਤੇ। ਦਿਖਾਓ ਮੈਨੂੰ ਕੀ ਆ ਪਹਿਲਾਂ। ਤੂੰ ਲੈ ਦੇਖ ਲੈ, ਦਾਰੂ ਆ, ਦਾਰੂ। ਦਾਰੂ ਦੀ ਬੋਤਲ? ਤੁਸੀਂ ਦਾਰੂ ਪੀ ਕੇ ਆਏ ਹੋ? ਹਾਂ। ਸ਼ਰਮ ਨਹੀਂ ਆਉਂਦੀ ਹੈਗੀ? ਨਾ ਮੈਨੂੰ ਸ਼ਰਮ ਕਿਉਂ ਆਵੇ, ਮੈਂ ਤਾਂ ਰੋਜ਼ ਪੀਨਾ, ਰੋਜ਼ ਪੀਆ ਕਰੂੰ, ਤੂੰ ਰੋਕੀ ਮੈਨੂੰ ਹੈ? ਤੁਸੀਂ ਐਸਾ ਕਿਵੇਂ ਕਰ ਸਕਦੇ ਹੋ? ਤੁਸੀਂ ਦਾਰੂ ਕਿਵੇਂ ਪੀ ਸਕਦੇ ਹੋ? ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ ਮਾੜੀ ਮੋਟੀ ਵੀ? ਮੇਰੇ ਮੂਹਰੇ ਬੋਲਦੀਆਂ, ਜਾਣ ਕਰ ਦੋ ਜਾਣ, ਸਮਝ ਲੱਗੇ? ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਹੈਗਾ? ਮੈਂ ਤਾਂ ਹਰੇਕ ਗੱਲ ਦਾ ਉੱਲਾ ਰੱਖਿਆ। ਮੈਂ ਨਹੀਂ ਰੱਖਿਆ, ਉਹ ਮੇਰੀ ਮਾਂ ਨੇ ਰੱਖਿਆ, ਸਮਝ ਗਈ ਨਾ? ਮੈਂ ਤਾਂ ਪਹਿਲੇ ਦਿਨ ਤੋਂ ਦਾਰੂ ਪੀਣਾ, ਜੋਲਾ ਰੱਖਿਆ ਮੇਰੀ ਮਾਂ ਨੇ। ਮੈਂ ਤੈਨੂੰ ਕਿਹਾ ਸੀ ਵੀ ਦੱਸ ਦੇ ਕਾ ਮੈਨੂੰ ਵੀ ਦਾਰੂ ਪੀਣਾ, ਮੈਂ ਸ਼ੌਂਕ ਨਾਲ ਪੀਣਾ। ਨਾਲੇ ਤੇਰੇ ਨਾਲ ਵਿਆਹ ਕਰਵਾਉਣ ਨਾਲੋਂ ਤਾਂ ਚੰਗਾ ਸੀ ਨਾ ਮੈਂ ਮਰ ਜਾਂਦੀ। ਹੁਣ ਮਰ ਜਾ ਫਿਰ, ਜੇ ਨਹੀਂ ਮਰਨਾ। ਕਸਰ ਕੀ ਛੱਡੀ ਤੇ ਮੈਂ ਸਾਰੀਆਂ ਕਸਰਾਂ ਦਾ ਪੂਰੀ ਕਰਦੀ ਆ। ਮਾਰ ਦਿੰਨਾ, ਮਾਰ ਦਿੰਨਾ। ਮਾੜੀ ਮੋਟੀ ਤਾਂ ਲਿਹਾਜ਼ ਕਰ ਲਾ, ਮਾੜੀ ਮੋਟੀ ਤਾਂ ਸੰਗ ਸ਼ਰਮ ਕਰ ਲਾ। ਜੇ ਜ਼ਿਆਦਾ ਔਖੀ ਹੈ ਨਾ ਤਾਂ ਨਿਕਲ ਜਾ, ਰੋ ਦਵਾ ਹੋ। ਹਾਂ ਹੁਣ ਤਾਂ ਨਿਕਲਣਾ ਹੀ ਪਊਗਾ, ਤੁਸੀਂ ਕਿਹੜਾ ਕੋਈ ਕਸਰ ਛੱਡੀ ਆ। ਤੂੰ ਨਿਕਲਦੀ ਤਾਂ ਤਾਂ ਮੈਂ ਕੱਟੂਗਾ। ਓਏ ਆਈ ਕਰ ਰਿਹਾ ਤੂੰ? ਤੈਨੂੰ ਸੰਗ ਸ਼ਰਮ ਹੈਗੀ ਆ ਮਾੜੀ ਮੋਟੀ? ਮੈਂ ਮੁੰਡਿਆ ਮੱਤ ਮਾਰ ਗਈ ਤੇਰੀ, ਤੂੰ ਤਾਂ ਨਸ਼ਿਆਂ ਨੇ ਜਮਾ ਹੀ ਤਬਾਹ ਕਰਤਾ। ਤੂੰ ਕਹੋ ਕੀ ਗੱਲ ਹੋ ਗਈ ਸੀ? ਮੰਮੀ ਜੀ ਮੈਂ ਤੇ ਇਹਨਾਂ ਨੂੰ ਕੁਝ ਕਿਹਾ ਵੀ ਨਹੀਂ ਹੈਗਾ, ਇੰਨੀ ਦਾਰੂ ਪੀ ਕੇ ਇਹਨੇ ਰੱਜ ਕੇ ਇਹਨੇ ਸਮੈਲ ਦੇ ਲੋ ਕਿੰਨੀ ਮਾਰ ਦਿਆ। ਮੈਂ ਤਾਂ ਸਿਰਫ ਇਹਨਾਂ ਨੂੰ ਆਏ ਪੁੱਛਿਆ ਸੀ ਵੀ ਮੈਂ ਤੋਂ ਲੁਕੋ ਕੀ ਰਹੇ ਹੋ। ਤੂੰ ਬਹੁਤ ਚੰਗਾ ਕੰਮ ਕਰਕੇ ਆਇਆ ਜਿਹੜਾ ਬਹੁ ਨੂੰ ਡਰਾਉਣਾ। ਮੈਂ ਤਾਂ ਮੈਂ ਕੱਲਾ ਪਾਣੀ ਗਲਾਸ ਮੰਗਿਆ ਜੀ, ਪਾਣੀ ਲਿਆ ਦੇ ਮੈਨੂੰ। ਮੰਮੀ ਤੁਸੀਂ ਵੀ ਮੈਨੂੰ ਝੂਠ ਬੋਲਿਆ। ਮਾਮਾ ਜੀ ਕਮ ਸੇ ਕਮ ਮੈਨੂੰ ਇੱਕ ਵਾਰ ਦੱਸਿਆਗਾ ਹੁੰਦਾ। ਮੰਮੀ ਜੀ ਇੰਨਾ ਟਾਈਮ ਲੰਘਾਤਾ ਤੁਸੀਂ ਨੇ, ਕੀ ਗੱਲ ਮੇਰੀ ਕੀ ਗਲਤੀ ਸੀ ਜਿਹੜੀ ਮੈਨੂੰ ਇੰਨੀ ਵੱਡੀ ਸਜ਼ਾ ਮਿਲੀ ਆ? ਕਮਲ ਤੇਰੀ ਤਾਂ ਕੋਈ ਗਲਤੀ ਨਹੀਂ, ਤੇਰੀ ਤਾਂ ਗੁਨਾਹ ਕਰ ਪੁੱਤ ਮੈਂ ਬਣ ਗਈ। ਮੈਂ ਇੱਕ ਮਾਂ ਸੀ, ਮੈਂ ਆਪਣੇ ਪੁੱਤ ਦਾ ਘਰ ਵਸਾਉਣ ਲਈ ਇਹ ਸਭ ਕੁਛ ਕਰਿਆ। ਪੁੱਤ ਸਭ ਤੋਂ ਬੜੀ ਗਲਤੀ ਤਾਂ ਮੇਰੇ ਤੋਂ ਇਹ ਹੋ ਗਈ, ਮੈਂ ਉਸ ਵਿਚੋਲਣ ਦੀਆਂ ਗੱਲਾਂ ਚ ਆ ਗਈ। ਮੰਮੀ ਜੀ ਤੁਸੀਂ ਵਿਚੋਲਣ ਦੀਆਂ ਗੱਲਾਂ ਚ ਆ ਤਾਂ ਗਏ, ਤੁਸੀਂ ਆਪਦੇ ਪੁੱਤ ਦਾ ਘਰ ਸਵਾਰਿਆ ਨਹੀਂ ਹੈਗਾ, ਸਗੋਂ ਇੱਕ ਧੀ ਦੀ ਜ਼ਿੰਦਗੀ ਬਰਬਾਦ ਕਰਤੀ। ਮੈਂ ਬੋਲ ਤੂੰ ਪਰ ਉਹ ਇਹ ਨੀ ਦੇਖਦੇ ਹੈਗੇ ਵੀ ਅਸੀਂ ਕਿਸੇ ਦੀ ਬਗਾਨੀ ਧੀ ਨੂੰ ਸੂਲੀ ਚ ਡੰਗ ਰਹੇ ਆ। ਕੋਈ ਗੱਲ ਨੀ ਪੁੱਤ ਇਹ ਵੀ ਸੁਧਰ ਜੂਗਾ, ਗੱਲ ਸੁਣ ਲੈ ਓਏ, ਬੰਦਾ ਬਣ ਜਾ ਬੰਦਾ, ਸੁਣ ਗਿਆ ਤੈਨੂੰ?
ਅੱਜ ਤੱਕ ਮੈਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਮਾਮਾ ਜੀ ਇਹਨਾਂ ਨੇ ਇਹ ਬੰਦਾ ਦਾਰੂ ਪੀਂਦਾ। ਅੱਜ ਦੇਖ ਲੈ ਮਾਂ ਕਿਵੇਂ ਧੱਕੇ ਮਾਰਦੀ ਆ। ਨਾ ਮੈਂ ਨਹੀਂ ਧੱਕੇ। ਤੂੰ ਐਸੇ ਦੇ ਕਾਬਲ ਹੈ ਪੁੱਤ, ਤੂੰ ਧੱਕੇ ਖਾਣ ਦੇ ਕਾਬਲ ਹੈ। ਤੇਰੇ ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖਦੀ ਤੂੰ। ਜੇ ਮੈਨੂੰ ਪਤਾ ਹੁੰਦਾ ਨਾ ਮੈਂ ਤੇਰੇ ਨਾਲ ਵਿਆਹ ਹੀ ਨਾ ਕਰਾਉਂਦੀ, ਮਰ ਜਾਂਦੀ। ਕੋਈ ਰਹਿੰਦਾ ਕਸ ਰਹਾ ਜੇ? ਹੋਰ ਕੁਛ ਕਹਾਲ ਹੈ ਪਾਪਾ ਦੇ ਭਾਗੀ, ਤੂੰ ਤਾਂ ਬਣਿਆ ਤੇ ਨਾਲ ਮੈਂ ਵੀ ਬਣ ਗਈ ਪੁੱਤ। ਇਸ ਕੁੜੀ ਦੀ ਸੱਚੀ ਮੈਨੂੰ ਤਾਂ ਲੱਗਦਾ ਮੈਂ ਤੇਰੇ ਨਾਲ ਵਿਆਹ ਕਰਕੇ ਚੰਗਾ ਨਹੀਂ ਕੀਤਾ ਪੁੱਤ, ਇਹਦੀ ਜ਼ਿੰਦਗੀ ਖਰਾਬ ਕਰਤੀ। ਤੂੰ ਹੀ ਝੂਠ ਬੋਲੀ ਸੀ ਮਾਂ, ਮੈਂ ਤੈਨੂੰ ਕਿਹਾ ਸੀ ਵੀ ਮੈਂ ਨਸ਼ੇੜੀ ਅਸਰੇ ਦਾ ਮੇਰਾ ਨਾ ਵਿਆਹ ਕਰ। ਪੁੱਤ ਹੁਣ ਤਾਂ ਮੈਂ ਇਹੀ ਸਮਝਦੀ ਹਾਂ, ਸਭ ਤੋਂ ਬੜੀ ਪਾਪਣ ਤਾਂ ਮੈਂ ਇਹੀ ਹਾਂ, ਨਾ ਮੈਂ ਤੇਰਾ ਵਿਆਹ ਕਰਦੀ ਨਾ ਇਸ ਕੁੜੀ ਦੀ ਫੁੱਲਾਂ ਵਰਗੀ ਜ਼ਿੰਦਗੀ ਖਰਾਬ ਕਰਦੀ। ਤਾਂ ਹੀ ਰਾਤਾਂ ਨੂੰ ਆ ਕੇ ਮਾਂ ਦੇ ਕੋਲ ਪੈਂਦਾ ਸੀ। ਮੈਂ ਵੀ ਇਹਨੂੰ ਪਤਾ ਨਾ ਲੱਗ ਜੇ ਮੈਂ ਦਾਰੂ ਪੀਨਾ, ਨਸ਼ੇ ਕਰਦਾ ਮੈਂ। ਕੀ ਗੱਲ, ਮੇਰੀ ਕੀ ਗਲਤੀ ਸੀ ਦੱਸ? ਨਹੀਂ ਪੁੱਤ ਸਿਆਣੀ ਬਣ ਤੂੰ, ਜੇ ਇੱਕ ਗੱਲ ਆ ਤੂੰ ਤਾਂ ਸਿਆਣੀ ਆ। ਤੇਰੇ ਹੌਸਲੇ ਨਾਲ ਤਾਂ ਮੈਂ ਕੀਤੀ ਹਾਂ। ਕਿਉਂ ਮੰਮੀ ਜੀ ਹਰ ਵਾਰ ਕੁੜੀਆਂ ਨੂੰ ਇਹ ਕਿਉਂ ਕਿਹਾ ਜਾਂਦਾ ਵੀ ਤੂੰ ਹੌਸਲਾ ਰੱਖ, ਤੂੰ ਸਿਆਣੀ ਆ, ਇਹ ਕਿਉਂ ਨਹੀਂ ਸਿਆਣਾ ਬਣ ਸਕਦਾ ਮਾਮਾ ਜੀ? ਬੰਦਾ ਬਣ ਜਾ ਬੰਦਾ। ਮਾਮਾ ਜੀ ਇਹ ਨਹੀਂ ਬੰਦਾ ਬਣ ਸਕਦਾ ਜਿਹੜਾ ਰੋਜ਼ ਮੈਨੂੰ ਨਿੱਤ ਨਵਾਂ ਝੂਠ ਬੋਲਦਾ, ਨਿੱਤ ਨਵੇਂ ਮੈਨੂੰ ਲਾਰੇ ਲਾਉਂਦਾ। ਇਹ ਨਹੀਂ ਬੰਦਾ ਬਣ ਸਕਦਾ। ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਕਰਦਾ ਕੀ ਹੱਲ, ਮੈਂ ਖਿੱਚਦਾ ਕੰਨ ਇਹਦੇ। ਮੰਮੀ ਜੀ ਮੇਰੀ ਜ਼ਿੰਦਗੀ ਤਾਂ ਹੁਣ ਸੱਚੀ ਬਰਬਾਦ ਆ, ਮੈਂ ਤਾਂ ਇੱਥੇ ਇੱਕ ਮਿੰਟ ਵੀ ਨਹੀਂ ਰਹਿ ਸਕਦੀ। ਐ ਨਹੀਂ ਬੋਲਦੇ ਹੁਣ ਦਿੱਤੀਏ, ਐ ਨਾ ਕਹਿ ਤੂੰ। ਭੈਣੇ ਇਹਨੂੰ ਅੰਦਰ ਲੈ ਜਾ। ਚੱਲ ਪੁੱਤ ਤੂੰ ਅੰਦਰ ਬੈਠ। ਤੂੰ ਅੰਦਰ ਜਾ। ਜਾ ਪੁੱਤ ਜਾ, ਪੁੱਤ ਜਾ, ਕਹਿਣਾ ਮੰਨ ਮੇਰਾ ਬੱਚਾ, ਜਾ ਮੇਰਾ ਪੁੱਤ ਜਾ ਬਾਹਰ। ਇਹ ਤਾਂ ਮਾੜੇ ਦਿਨ ਦਿਖਾਉਣੇ ਤੇ ਕੋਈ ਹੋਰ ਕੁਛ ਹੋਰ ਦਿਖਾ ਦੇ, ਹੁਣ ਤਾਂ ਕਰ ਲੈ ਕੋਈ ਸਮਝ ਤੂੰ, ਹੁਣ ਤਾਂ ਬਹੁਤ ਕੁਛ ਹੋ ਗਿਆ ਘਰ 'ਚ। ਸੱਚੀਓ ਗੱਲ ਕਹਿੰਦੀ ਆ ਕਮਲ, ਮੈਂ ਤਾਂ ਕਹਿੰਦਾ ਉਹ ਤਾਂ ਪੋਟਲਾ ਪੜਦਾ ਕਰਕੇ ਬਹੁਤ ਬੜਾ ਗੁਨਾਹ ਕਰਦਾ। ਸਭ ਤੋਂ ਬੜਾ ਗੁਨਾਹ ਤਾਂ ਮੈਂ ਉਸ ਦਿਨ ਕਰ ਲਿਆ ਜਦੋਂ ਵਿਚੋਲਣ ਨੂੰ ਤੇਰੇ ਰਿਸ਼ਤੇ ਵਾਲੇ ਹਾਂ ਕਰਤੀ, ਮੇਰੀ ਮੱਤ ਮਾਰੀ ਗਈ ਸੀ। ਮੈਂ ਕਿੱਥੇ ਉਹ ਵਿਚੋਲਣਾਂ ਦੇ ਝੂਠੀਆਂ ਦੀਆਂ ਗੱਲਾਂ 'ਚ ਆ ਗਈ। ਮੈਂ ਕਾਹਨੂੰ ਉਹਦਾ ਵਿਚਾਰੀ ਫੁੱਲਾਂ ਵਰਗੀ ਬੱਚੀ ਦਾ ਰਿਸ਼ਤਾ ਕਰਦੀ, ਕਾਹਨੂੰ ਮੇਰੇ ਪੁੱਤ ਦੀਆਂ ਨਲੈਕੀਆਂ ਇੱਦਾਂ ਵੱਧਦੀਆਂ। ਕੀ ਕਰਾਂ ਮੈਂ ਕੀ ਨਾ ਕਰਾਂ, ਕਿੱਧਰ ਨੂੰ ਜਾਵਾਂ ਰੱਬਾ ਮੈਂ। ਗੱਲ ਸੁਣੋ ਏ, ਆ ਗੱਲਾਂ ਕਰਕੇ ਤਾਂ ਤੇਰਾ ਪਿਓ ਦੁਨੀਆਂ ਤੋਂ ਤੁਰ ਗਿਆ ਸੀਗਾ, ਆ ਨਸ਼ਾ ਲੈ ਕੇ ਬਹਿ ਗਿਆ ਸੀ ਉਹਨੂੰ, ਤੇ ਤੈਨੂੰ ਡੰਡ ਲੱਗਿਆ ਸਾਨੂੰ। ਤੈਨੂੰ ਪਤਾ ਤੇਰੀ ਮਾਂ ਨੇ ਕਿਵੇਂ ਔਖਾ ਹੋ ਕੇ ਪਾਲਿਆ। ਤੂੰ ਹੁਣ ਤਾਂ ਸਮਝ ਜਾ, ਤੂੰ ਹੁਣ ਵੀ ਨਹੀਂ ਸਮਝਿਆ, ਹੁਣ ਤਾਂ ਬਰਬਾਦ ਹੋ ਗਏ ਜਮਾਈ। ਮੈਨੂੰ ਤਾਂ ਇਹਦੀ ਮੈਂ ਕਿਹਾ ਬਹੂ ਦੇ ਨਾਮ ਪਤਾ ਲੱਗੂਗਾ, ਇੰਨੇ ਨੂੰ ਤੂੰ ਸਮਝ ਜਾਏਗਾ, ਬਹੂ ਸਮਝਦਾਰ ਆ, ਘਰ ਨੂੰ ਮਾੜਾ ਮੋਟਾ ਰੱਖ ਲੂਗੀ। ਮਾਮਾ ਮੇਰੀ ਗੱਲ ਸੁਣ, ਵੀ ਜਦੋਂ ਮਾਂ ਨੂੰ ਪਤਾ ਸੀ ਮੈਂ ਪੀਣਾ ਖਾਣਾ, ਵੀ ਮੇਰਾ ਵਿਆਹ ਕਰਨ ਦੀ ਕੀ ਲੋੜ ਸੀ ਦੱਸ, ਨਾਲ ਤਾਂ ਬਗਾਨੀ ਧੀ ਨੂੰ ਡੋਬਦਾ। ਮੈਂ ਤਾਂ ਚੱਲ ਜਿਹਾ ਜਿਹਾ ਹੈਗਾ ਹੈਗਾ ਹੈਂ, ਉਹਲੇ ਪਰਦੇ ਰੱਖੇ ਨੇ, ਰਾਤੋਂ ਨੂੰ ਇਹ ਡਰਦੇ ਪਾਉਂਦੀ ਰਹੀ ਗੱਲਾਂ ਤੇ। ਹੈਂ ਫਿਕਰ ਹੁੰਦਾ ਮਾਂ ਬਾਪ ਹੋਰ ਕਿਹਦੀ ਸਾਰੀ ਜ਼ਿੰਦਗੀ ਕੱਟਣਗੇ, ਦੱਸ ਮੈਨੂੰ ਪਹਿਲਾਂ, ਤੂੰ ਹੀ ਇਕੱਲਾ ਹੋਰ ਕੌਣ ਹੈਗਾ? ਮੈਂ ਤਾਂ ਮਾਂ ਦੀ ਮਮਤਾ ਚਾ ਕੇ ਨੰਦੀ ਹੋ ਗਈ, ਮੈਂ ਤਾਂ ਸੱਚੀ ਉਹ ਕੁੜੀ ਦੀ ਜ਼ਿੰਦਗੀ ਬਰਬਾਦ ਕਰਤੀ, ਮੈਨੂੰ ਤਾਂ ਬਹੁਤ ਪਛਤਾਵਾ ਹੋ ਰਿਹਾ, ਬਹੁਤ ਪਛਤਾਵਾ ਹੋ ਰਿਹਾ। ਨਾ ਤੇਰੀ ਮਾਂ ਨੇ ਤੈਨੂੰ ਐਡਾ ਵੱਡਾ ਤਾਂ ਕਰਿਆ ਵੀ ਤਾਂ ਨਸ਼ੇ ਪੱਤੇ ਕਰਨ ਲੱਗ ਜੇ। ਹੁਣ ਵੀ ਸਮਝ ਜਾ ਤੂੰ, ਬਾਵੇ ਸਮਝ ਜਾ,
ਤੂੰ ਅੱਜ ਤੋਂ ਤੇਰੇ ਮਾਮੇ ਨੂੰ ਔਰ ਮੈਨੂੰ ਵਾਅਦਾ ਕਰ ਦੇ ਕਮਲ ਨਾਲ, ਪੁੱਤ ਵਾਅਦਾ ਕਰ ਲੈ ਕਿ ਮੈਂ ਕਮਲ ਅੱਜ ਤੋਂ ਬਾਅਦ ਕੋਈ ਪੁੱਠਾ ਸਿੱਧਾ ਕੰਮ ਨਹੀਂ ਕਰੂੰਗਾ। ਮੈਂ ਤੇਰਾ ਕਹਿਣਾ ਮੰਨ ਕੇ, ਮਾਂ ਦਾ ਕਹਿਣਾ ਮੰਨ ਕੇ ਸਹੀ ਲਾਈਨ 'ਤੇ ਆਪਣੀ ਜ਼ਿੰਦਗੀ ਲਿਆਊਂਗਾ। ਪੁੱਤ ਨਹੀਂ ਉਹ ਚੱਕ ਕੇ ਝੋਲਾ ਵਗ ਜੂਗੀ, ਆਪਾਂ ਕੀ ਕਰਾਂਗੇ ਫਿਰ ਪੁੱਤ? ਬਾਵੇ ਗੱਲ ਸੁਣ, ਤੂੰ ਬੰਦਾ ਬਣ ਜਾ ਬੰਦਾ, ਤੈਨੂੰ ਕਿਉਂ ਨੀ ਸ਼ਰਮ ਆਉਂਦੀ ਹੈਗੀ? ਤੂੰ ਬਰਾਬਰ ਦਾ ਮੇਰੇ, ਤੇਰੇ ਮਾਰ ਦਾ ਸੋਹਣਾ ਵੀ ਨੀ ਲੱਗਦਾ ਮੈਂ। ਦੇਖ ਮਾਮਾ, ਜਦੋਂ ਨਾ ਮੇਰਾ ਵਿਆਹ ਕਰਨਾ ਸੀਗਾ ਉਦੋਂ ਮਾਂ ਕਹਿੰਦੀ ਮੈਂ ਤੇਰੀਆਂ ਸਾਰੀਆਂ ਗੱਲਾਂ 'ਤੇ ਪਰਦੇ ਪਾ ਲੂੰਗੀ। ਮੈਂ ਉਹਨੂੰ ਕਿਹਾ ਨਹੀਂ ਸੀ ਵੀ ਤੂੰ ਪਰਦੇ ਪਾ ਗੱਲਾਂ 'ਤੇ, ਮੈਂ ਤਾਂ ਇੱਕ ਗੱਲ 'ਚ ਨਿਮੇੜਦੀ ਸਾਰੀ ਗੱਲ ਵੀ ਮੈਂ ਦਾਰੂ ਪੀਨਾ ਪਈ, ਮੈਥੋਂ ਨਸ਼ੇ ਪੱਤੇ ਨਹੀਂ ਛੱਡੇ ਜਾਂਦੇ। ਮਾਂ ਨਹੀਂ ਹਟੀ 'ਚ ਮਾਂ ਦੀ ਗਲਤੀ ਹੈ, ਤੂੰ ਮੈਨੂੰ ਦੋਸ਼ ਨਾ ਦੇ। ਫਿਰ ਉਹਨੇ ਤਾਂ ਪਰਦੇ ਪਾਉਣੀ ਜੀ ਤੇਰੇ 'ਤੇ, ਉਹਨੇ ਤਾਂ ਵਿਆਹ ਕਰਨੀ ਸੀਗਾ ਤੇਰਾ, ਹੋਰ ਕੀ ਕਰਦੀ ਉਹ? ਤੈਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਆ ਮਾੜੀ ਮੋਟੀ। ਮੇਰੀ ਗੱਲ ਸੁਣ ਲਾ ਮਾਮਾ, ਜਿਹੜਾ ਨਸ਼ਾ ਪੱਤਾ ਨਾ ਮੇਰੇ ਤਾਂ ਹੱਟਾਂ 'ਚ ਰਚ ਗਿਆ, ਮੈਂ ਇੱਥੋਂ ਨਹੀਂ ਹੁਣ ਸੱਟਿਆ ਜਾਂਦਾ। ਜਾਂ ਤਾਂ ਮੈਂ ਬਸ ਜਹਾਨ ਤੋਂ ਜਾਊਂਗਾ, ਜਾਂ ਬਸ ਤੈਨੂੰ ਪਤੀ ਹੈ ਮੈਥੋਂ ਨਹੀਂ ਸੱਟ ਹੁੰਦੇ ਨਸ਼ੇ ਨੁਸ਼ੇ। ਤੇਰੇ ਨਸ਼ੇ ਪੱਤੇ ਮੈਂ ਛਡਾ ਦੂੰਗਾ, ਪਰ ਜੇ ਤੂੰ ਮੇਰੀ ਗੱਲ ਮੰਨੇ। ਕਿਹੜੀਆਂ ਗੱਲਾਂ ਕਰਦਾ ਮਾਮਾ, ਨਸ਼ੇ ਪੱਤੇ ਵੀ ਕਦੇ ਛੁੱਟੇ ਨੇ, ਹੁਣ ਮਰਨ ਤੋਂ ਬਾਅਦ ਹੀ ਛੁੱਟਦੇ ਨੇ ਤਾਂ। ਓਏ ਤੂੰ ਗੱਲ ਸੁਣ, ਤੇਰਾ ਪਹਿਲਾ ਵਿਆਹ ਹੋਇਆ ਸੀਗਾ, ਉਹ ਤੇਰੇ ਪਹਿਲਾ ਘਰ ਵਾਲੀ ਕਾਹਤੋਂ ਗਈ ਸੀ? ਇਸੇ ਕਰਕੇ ਗਈ ਸੀ ਕਿ ਤੂੰ ਨਸ਼ੇ ਪੱਤੇ ਕਰਦਾ। ਓਏ ਜੇ ਇਹ ਬਾਕੀ ਤੂੰ ਬਾਅਦ, ਤੈਨੂੰ ਕਿਸੇ ਨੇ ਕੁੜੀ ਵੀ ਨਹੀਂ ਦੇਣੀ ਹੈਗੀ। ਨਾ ਤੇਰੀ ਮਾਂ ਕਿਹਦੇ ਸਾਰੀ ਜ਼ਿੰਦਗੀ ਅੱਟੂ ਹੈ ਦੱਸਾਂ, ਤੂੰ ਕਿਹਦੀ ਸਾਰੀ ਜ਼ਿੰਦਗੀ ਅੱਟੇਂਗਾ? ਦੇਖ ਮਾਮਾ, ਬਾਹਰ ਲੈਕਚਰ ਜਾਣਾ ਦੇ, ਠੀਕ ਹੈ ਨਾ, ਸਰੀਰ ਟੁੱਟੀ ਜਾਂਦਾ। ਮੇਰੀ ਬੋਤਲ ਫੜਾ ਕਿੱਥੇ ਆ? ਮੈਂ ਤਾਂ ਹੋਰ ਲਾਉਣੀ ਕੁੱਟਾ, ਬੋਤਲ ਦੇ ਮੇਰੀ ਕਿੱਥੇ ਆ? ਤੈਨੂੰ ਬੋਤਲ ਦਾ ਮਾਂ ਲਾਵਾਂ ਤੇਰੇ ਮੂੰਹ ਨੂੰ? ਓਏ ਸ਼ਰਮ ਕਰ ਲਾ ਓਏ, ਆ ਜ਼ਿੰਦਗੀ ਵਾਰ ਵਾਰ ਨਹੀਂ ਮਿਲਦੀ, ਫੁੱਲਾਂ ਵਰਗੀ ਜ਼ਿੰਦਗੀ ਇਹ, ਕਿਉਂ ਤੂੰ ਨਰਕ 'ਚ ਢੋਈ ਜਾਂਦਾ ਇਹਨੂੰ? ਮਾਮਾ ਲੈਕਚਰ ਜਾਣਾ ਦੇ ਚੰਗਾ, ਉਹਨੂੰ ਵਗ ਜਾ ਮੈਨੂੰ ਸੌਣ ਦੇ, ਠੀਕ ਆ, ਲੈਕਚਰ ਨਾ ਦੇ ਬਸ। ਪਰ ਮੈਨੂੰ ਪੈ ਚੁੱਪ ਕਰਕੇ ਪੁੱਤ ਰੋਣਾ ਰੋਣਾ ਮੇਰੀ ਤੀ, ਚੁੱਪ ਕਰ ਜਾ ਪੁੱਤ, ਰੋ ਤੋ ਕੇ ਕੁਛ ਨਹੀਂ ਸਿਮਰਦਾ ਮੇਰੀ ਬੱਚੀ, ਤੂੰ ਹੁਣ ਹਿੰਮਤ ਕਰ ਪੁੱਤ, ਹਿੰਮਤ ਕਰਕੇ ਆਪਣਾ ਘਰ ਮੈਨੂੰ ਤਾਂ ਲੱਗਦਾ ਜ਼ਰੂਰ ਠੀਕ ਹੋਊਗਾ। ਕਮਲ ਸਿਆਣੀ ਬਣ ਜਾ ਪੁੱਤ, ਸਿਆਣੀ ਬਣ ਜਾ, ਮੈਂ ਤੈਨੂੰ ਇਹੀ ਕਹਿ ਸਕਦੀ ਹਾਂ ਪੁੱਤ। ਮੈਂ ਤਾਂ ਆਪ ਹਾਰ ਗਈ, ਮੇਰੇ ਪੁੱਤ ਦੇ ਨਸ਼ਿਆਂ ਨੇ ਤਾਂ ਮੈਂ ਹਰਾ ਤੀ, ਮੈਂ ਕੀ ਕਰਾਂ ਪੁੱਤ? ਮੈਂ ਤਾਂ ਆਪ ਬਹੁਤ ਦੁਖੀ ਹਾਂ, ਬਹੁਤ ਦੁਖੀ ਹਾਂ ਧੀਏ। ਮੈਂ ਤਾਂ ਤੈਨੂੰ ਇਹ ਦੇਖ ਕੇ ਜਿਉਂਦੀ ਹਾਂ, ਤੇਰੇ ਹੌਸਲੇ ਨਾਲੇ ਭੱਜੀ ਫਿਰਦੀ ਹਾਂ ਸਾਰਾ ਦਿਨ ਮੈਂ। ਬਸ ਕਰ ਮੇਰੀ ਧੀ, ਬਸ ਕਰ। ਮੰਮੀ ਮੈਨੂੰ ਇੱਕ ਵਾਰ ਤਾਂ ਦੱਸ ਦਿੰਦੇ ਤੁਸੀਂ, ਕੋਈ ਨਾ ਕੋਈ ਹੱਲ ਤਾਂ ਆਪਾਂ ਕੱਢ ਹੀ ਲੈਂਦੇ, ਮੈਥੋਂ ਇੰਨੀ ਵੱਡੀ ਗੱਲ ਦਾ ਉਹਨਾਂ ਰੱਖਿਆ ਤੁਸੀਂ ਨੇ। ਪੁੱਤ ਮੈਨੂੰ ਤਾਂ ਇਹ ਸੀਗਾ ਵੀ ਸ਼ਾਇਦ ਉਹ ਤੇਰੇ ਡਰ ਕਰਕੇ, ਮੇਰੇ ਪਿਆਰ ਕਰਕੇ, ਤੇਰੇ ਪਿਆਰ ਕਰਕੇ ਮੇਰਾ ਪੁੱਤ ਸੁਧਰ ਜਾਵੇ, ਵੀ ਮੇਰੀ ਮਾਂ ਅਤੇ ਮੇਰੇ ਘਰ ਵਾਲੀ ਮੈਨੂੰ ਸਮਝਾਉਂਦੀਆਂ ਨੇ ਮੈਂ ਸਮਝ ਜਾ। ਪਰ ਪੁੱਤ ਉਹ ਨਹੀਂ ਸਮਝਿਆ, ਮੈਨੂੰ ਇਹ ਆਸ ਸੀਗੀ, ਪਰ ਉਹਨੇ ਪੁੱਤ ਮੇਰੀ ਇਹ ਆਸ ਵੀ ਤੋੜਤੀ। ਹੁਣ ਕਮਲ ਪੁੱਤ ਤੂੰ ਦੁਖੀ ਨਾ ਹੋ, ਤੂੰ ਰੋ ਨਾ ਤੀ, ਮੈਂ ਤਾਂ ਦੇਖੀ ਨਹੀਂ ਜਾਂਦੀ ਤੂੰ। ਮੰਮੀ ਤੁਹਾਨੂੰ ਪਤਾ ਕਹਿੰਦੇ ਹੁੰਦੇ ਨੇ ਵੀ ਸਮੇਂ ਦੇ ਨਾਲ ਨਾਲ ਨਾ ਸਾਰਾ ਕੁਝ ਬਦਲ ਜਾਂਦਾ ਹੁੰਦਾ, ਪਰ
ਮੇਰੀ ਕਿਸਮਤ ਤਾਂ ਹਲੇ ਵੀ ਹੋਈ ਜੀ ਆ। ਮੈਂ ਤਾਂ ਪੇਕੇ ਘਰੇ ਵੀ ਰੋਣਾ ਲਿਖਿਆ ਸੀ ਤੇ ਇੱਥੇ ਵੀ। ਐ ਨਾ ਬੋਲ, ਐ ਨਾ ਕਹਿਤੀਏ, ਤੇਰੀ ਕਿਸਮਤ ਮੈਂ ਬਦਲੂੰਗੀ ਪੁੱਤ, ਮੈਂ ਰਹੂੰਗੀ ਤੇਰੇ ਨਾਲ, ਤੈਨੂੰ ਚਾਹੇ ਇਹ ਕੁਛ ਕਹੀ ਜਾਵੇ, ਪਰ ਮੈਂ ਪੁੱਤ ਤੇਰੇ ਨਾਲ ਇਹ ਵਾਅਦਾ ਕਰਦੀ ਹਾਂ, ਮੈਂ ਤੇਰੀ ਜ਼ਿੰਦਗੀ 'ਚ ਸਭ ਖੁਸ਼ੀਆਂ ਦਊਂਗੀ ਪੁੱਤ, ਜੋ ਜ਼ਮੀਨ ਜਾਇਦਾਦ ਘਰ ਬਾਰ ਜੋ ਵੀ ਮੇਰੇ ਪੱਲੇ ਆ ਪੁੱਤ, ਸਾਰਾ ਕੁਛ ਮੈਂ ਤੈਨੂੰ ਉਹ ਦਊਂਗੀ, ਮੈਂ ਮੇਰੇ ਪੁੱਤ ਨੂੰ ਕੁਛ ਨਹੀਂ ਦੇਣਾ। ਮੈਨੂੰ ਤਾਂ ਕੁਛ ਵੀ ਨਹੀਂ ਚਾਹੀਦਾ ਮੰਮੀ, ਪਰ ਕੀ ਫਾਇਦਾ ਮੇਰਾ ਇੱਥੇ ਰਹੀ ਦਾ, ਤੁਸੀਂ ਆਪ ਸੋਚੋ, ਇਹ ਜਿਹੇ ਨਸ਼ੇੜੀ ਬੰਦੇ ਨਾਲ ਜ਼ਿੰਦਗੀ ਕੱਟਣ ਨਾਲੋਂ ਚੰਗਾ ਮੈਂ ਮਰ ਜਾ, ਮੈਂ ਤੇ ਪੇਕੇ ਜਾ ਕੇ ਬਹਿ ਜਾ, ਅਹੀਂ ਜ਼ਿੰਦਗੀ ਕੱਟ ਲੂੰਗੀ ਮੈਂ। ਨਹੀਂ ਪੁੱਤ, ਤੁਸੀਂ ਕਹਿੰਦੇ ਹੋ ਇਹ ਸੁਧਰ ਜੂਗਾ, ਕਦੇ ਨਹੀਂ ਸੁਧਰਦਾ ਹੈਗਾ ਮੰਮੀ, ਜੇ ਨਹੀਂ ਸੁਧਰਨਾ ਹੁੰਦਾ ਨਾ ਹੁਣ ਤੱਕ ਇਹ ਸੁਧਰ ਜਾਂਦਾ। ਇੱਕ ਗੱਲ ਹੈ ਧੀਏ, ਕਦੇ ਨਾ ਕਦਾਈ ਤਾਂ ਜ਼ਰੂਰ ਰੱਬ ਵੀ ਮੇਰੀ ਵੀ ਫਰਿਆਦ ਸੁਣੂਗਾ, ਤੇਰੀ ਵੀ ਫਰਿਆਦ ਸੁਣੂਗਾ ਪੁੱਤ, ਬਾਬਾ ਜ਼ਰੂਰ ਸੁਧਰੂਗਾ। ਇਹ ਟਾਈਮ ਤੇ ਇਹ ਰੋਣ ਧੋਣ ਦਾ ਨਹੀਂ, ਸਮਝ ਤੋਂ ਕੰਮ ਲੈਣ ਦਾ, ਹਿੰਮਤ ਕਰਨ ਦਾ ਟਾਈਮ ਹੈ। ਧੀਏ ਤੂੰ ਕੁਛ ਕਰ, ਹਿੰਮਤ ਕਰ, ਮੈਂ ਤੇਰੇ ਨਾਲ ਹੈ ਪੁੱਤ, ਇਹਨੂੰ ਆਪਾਂ ਸਮਝਾਵਾਂਗੇ ਜ਼ਰੂਰ। ਤੇਰੇ ਮਾਮੇ ਨੇ ਵੀ ਹੁਣ ਤਾਂ ਪੂਰਾ ਜ਼ੋਰ ਲਾ ਲਿਆ, ਝਿੜਕ ਕੇ ਪਿਆਰ ਨਾਲ, ਚਾਹੇ ਆਪਾਂ ਇਹਨੂੰ ਕਿਸੇ ਹਸਪਤਾਲ 'ਚ ਭਰਤੀ ਕਰੀਏ, ਜ਼ਰੂਰ ਪੁੱਤ ਇਹਨੂੰ ਆਪਾਂ ਸੁਧਾਰਾਂਗੇ। ਪਰ ਧੀਏ ਤੂੰ ਰੋ ਨਾ, ਨਾ ਤੂੰ ਦੁਖੀ ਹੋ, ਨਾ ਤੂੰ ਇੱਕ ਨਮੋਸ਼ ਹੋ ਜੁਮਾਈ, ਤੂੰ ਮਾਸਾ ਹੌਸਲਾ ਰੱਖ ਮੇਰਾ ਪੁੱਤ, ਮੈਂ ਤੇਰੇ ਨਾਲ ਹਾਂ, ਜਦ ਆਪਾਂ ਸਾਰੀਆਂ ਦੁੱਖ ਤਕਲੀਫਾਂ ਨੂੰ ਦੂਰ ਭਜਾਵਾਂਗੇ ਬੱਚੇ, ਤੂੰ ਪੁੱਤ ਨਾ ਦੁਖੀ ਹੋ ਬੱਚੇ, ਤੂੰ ਮੇਰੇ 'ਤੇ ਯਕੀਨ ਕਰ ਮਾੜਾ ਮੋਟਾ ਪੁੱਤ, ਮੈਂ ਤੈਨੂੰ ਸੀਨਾ ਚੀਰ ਕੇ ਨਹੀਂ ਦਿਖਾ ਸਕਦੀ ਕਮਲ, ਮੈਂ ਅੱਜ ਦੇ ਦਿਨ ਕਿੰਨੀ ਦੁਖੀ ਹਾਂ ਪੁੱਤ, ਮੈਨੂੰ ਤਾਂ ਜੇ ਸਹਾਰਾ ਜੇ ਦੁੱਖ ਆਸ ਹੈ ਤੇਰੀ ਉਹ ਆਸ ਹੈ ਪੁੱਤ, ਮੈਨੂੰ ਮੇਰੇ ਪੁੱਤ ਦੀ ਆਸ ਨਹੀਂ, ਮੈਨੂੰ ਮੇਰੀ ਨੂੰਹ ਦੀ ਆਸ ਹੈ। ਲੋਕ ਕਹਿੰਦੇ ਹੋਣੇ ਸਾਨੂੰ ਪੁੱਤ ਪਿਆਰੇ ਨੇ, ਨੂੰਹਾਂ ਪਿਆਰੀਆਂ ਨੇ, ਪਰ ਪੁੱਤ ਕਮਲ ਮੈਨੂੰ ਤਾਂ ਮੇਰੀ ਨੂੰਹ ਪਿਆਰੀ ਹੈ, ਮੈਂ ਤਾਂ ਸਭ ਨੂੰ ਇਹ ਕਹੂੰਗੀ ਹੁਣ, ਮੈਨੂੰ ਤਾਂ ਮੇਰੀ ਨੂੰਹ ਲਾਡਲੀ ਹੈ, ਮੈਨੂੰ ਮੇਰੀ ਨੂੰਹ ਬਹੁਤ ਲਾਡਲੀ ਹੈ, ਜੋ ਕੁਛ ਵੀ ਹੋਊਗਾ ਮੈਂ ਆਪਣੀ ਨੂੰਹ ਨੂੰ ਖੁਸ਼ ਕਰਨ ਵਾਸਤੇ ਸੌ ਕੁਛ ਕਰੂੰਗੀ ਪੁੱਤ। ਪੁੱਤ ਮੈਂ ਹੁਣ ਰੋਟੀ ਬਣਾ ਕੇ ਲਿਆਉਂਦੀ ਹਾਂ, ਤੂੰ ਦੋ ਬੁਰਕੀਆਂ ਰੋਟੀ ਦੀਆਂ ਖਾ ਤੀ, ਇਹ ਥੁੱਕਦੇ ਹੈ ਗੁੱਸਾ, ਛੱਡ ਦੇ ਪਰਾਂ ਇਹ ਸਭ ਕੁਛ, ਪੁੱਤ ਆਪਾਂ ਕੋਈ ਸਕੀਮ ਸੋਚ ਕੇ ਆਪਣਾ ਘਰ ਠੀਕ ਕਰਾਂਗੇ। ਮੈਂ ਪੁੱਤ ਚਾਹ ਦੇ ਘੁੱਟ ਬਣਾ ਕੇ ਲਿਆਉਂਦੀ ਹਾਂ, ਨਾਲੇ ਦੋ ਬੁਰਕੀਆਂ ਰੋਟੀ ਦੀਆਂ ਲੈ ਕੇ ਆਉਂਦੀ, ਧੀਏ ਰੋਟੀ ਦੀ ਬੁਰਕੀ ਖਾ, ਤੇਰਾ ਗੁੱਸਾ ਦੂਰ ਹੋ ਜੂਗਾ। ਮੈਂ ਪੁੱਤ ਲਿਆਉਂਦੀ ਹਾਂ ਚਾਹ ਦੇ ਘੁੱਟ ਕਰਕੇ, ਨਾਲੇ ਦੋ ਬੁਰਕੀਆਂ ਰੋਟੀ ਦੀਆਂ ਦਿੰਦੀ ਹਾਂ ਤੈਨੂੰ। ਮੈਂ ਕੀ ਕਰਾਂ ਪੁੱਤ, ਮੈਂ ਤਾਂ ਤੇਰੇ ਪਾਪਾਂ ਦੀ ਭਾਗਣ ਬਣ ਗਈ, ਕਾਹਨੂੰ ਮੈਂ ਉਹ ਝੂਠ ਬੋਲਣੀਆਂ ਵਿਚੋਲਣ ਦੀਆਂ ਗੱਲਾਂ 'ਚ ਆਉਂਦੀ, ਕਾਹਨੂੰ ਮੈਂ ਤੇਰਾ ਰਿਸ਼ਤਾ ਲੈਂਦੀ। ਭਾਬੀ ਤੂੰ ਇੰਨਾ ਵੱਡਾ ਉੱਲਾ ਰੱਖਿਆ ਮੇਰੇ ਤੋਂ, ਮੈਂ ਤੈਨੂੰ ਆਪਦੀਆਂ ਮਾਵਾਂ ਵਾਂਗੂ ਸਮਝਦੀ ਰਹੀ, ਪਰ ਤੂੰ ਇੱਕ ਵਾਰੀ ਵੀ ਨਹੀਂ ਸੋਚਿਆ ਹੈਗਾ ਵੀ ਮੇਰੀ ਜ਼ਿੰਦਗੀ ਖਰਾਬ ਹੋ ਜੂਗੀ, ਅਸਲ ਦੇ ਵਿੱਚ ਗਲਤੀ ਮੇਰੀ ਆ ਜਿਹੜਾ ਮੈਂ ਤੈਨੂੰ ਮਾਵਾਂ ਦਾ ਦਰਜਾ ਦੇ ਬੈਠੀ, ਵੀ ਨਾ ਮੇਰੀ ਭਰਜਾਈ ਆ ਕਿੰਨੀ ਚੰਗੀ ਆ, ਮੈਨੂੰ ਵਿਆਹ ਹੋਇਆ ਇੰਨੀ ਵੱਡੀ ਕਰਿਆ, ਪਰ ਮੈਨੂੰ ਨਹੀਂ ਪਤਾ ਸੀ ਭਾਬੀ ਤੇਰੇ ਮਨ ਦੇ ਵਿੱਚ ਮੇਰੇ ਵਾਸਤੇ 1% ਵੀ ਪਿਆਰ ਨਹੀਂ ਹੈਗਾ, ਖੋਟ ਹੀ ਖੋਟ ਭਰੀ ਆ ਭਾਬੀ। ਅੱਜ ਤੱਕ ਮੈਂ ਤੇਰਾ ਕਦੇ ਮਾੜਾ ਨਹੀਂ ਸੋਚਿਆ, ਜਿਵੇਂ ਤੂੰ ਕਿਹਾ ਮੈਂ ਉਵੇਂ ਕਰਦੀ ਰਹੀ, ਜਿੱਥੇ ਤੂੰ ਕਿਹਾ ਮੈਂ ਉੱਥੇ ਜਾਂਦੀ ਰਹੀ, ਜਿੱਥੇ ਤੂੰ ਕਿਹਾ ਨਹੀਂ ਜਾਣਾ ਮੈਂ ਤੇਰੀ ਗੱਲ ਮੰਨਦੀ ਰਹੀ। ਭਾਬੀ ਇੱਕ ਵਾਰ ਤਾਂ ਸੋਚ ਲੈਂਦੀ ਮੇਰੇ ਬਾਰੇ, ਮੈਂ ਵੀ ਤਾਂ ਕਿਸੇ ਦਿੱਤੀ ਆ ਕਿ ਮੈਂ ਤੇਰੀ ਕੁਛ ਨਹੀਂ ਲੱਗਦੀ ਹੈਗੀ, ਤੂੰ ਮੈਨੂੰ ਨਰਕ 'ਚ ਧੱਕਾ ਦੇਤਾ ਭਾਬੀ, ਰੱਬ ਤੈਨੂੰ ਕਦੇ ਵੀ ਮਾਫ਼ ਨਹੀਂ ਕਰੂਗਾ ਭਾਬੀ, ਕਦੇ ਵੀ ਮਾਫ਼ ਨਹੀਂ ਕਰੂਗਾ ਰੱਬ ਤੈਨੂੰ। ਤੂੰ ਮੇਰੇ ਤੋਂ ਤੇ ਮੇਰੇ ਭਰਾ ਤੋਂ ਇੰਨਾ ਉੱਲਾ ਰੱਖਿਆ, ਸਾਨੂੰ ਝੂਠ ਬੋਲਿਆ,